ਫਾਜ਼ਿਲਕਾ ਦੇ ਪਿੰਡ ਮੁਹਾਰ ਜਮਸ਼ੇਰ ਦੇ ਨੇੜੇ ਖੇਤਾਂ ਦੇ ਵਿੱਚੋਂ ਬਰਾਮਦ ਹੋਈ ਹੈਰੋਇਨ ਮਾਮਲੇ ਦੇ ਵਿੱਚ ਥਾਣਾ ਸਦਰ ਪੁਲਿਸ ਨੇ 4 ਵਿਅਕਤੀਆਂ ਦੇ ਖਿਲਾਫ ਕੀਤਾ ਪਰਚਾ ਦਰਜ ਕੀਤੀ ਜਾ ਰਹੀ ਹੈ ਅਗਲੀ ਕਾਰਵਾਈ ਡੀਐਸਪੀ ਨੇ ਦਿੱਤੀ ਜਾਣਕਾਰੀ ਫਾਜ਼ਿਲਕਾ ਦੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਬਾਰਡਰ ਦੇ ਨੇੜੇ ਬਸੇ ਪਿੰਡ ਮੁਹਾਰ ਜਮਸ਼ੇਰ ਦੇ ਖੇਤਾਂ ਦੇ ਵਿੱਚੋਂ ਬੀਐਸਐਫ ਵੱਲੋਂ 2 ਦਿਨ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ ਸੀ ਜਿਸ ਤੋਂ ਬਾਅਦ ਥਾਣਾ ਸਦਰ ਪੁਲਿਸ ਨੇ 4 ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਬੇਗ ਸਿੰਘ ਨੇ ਦੱਸਿਆ ਕਿ ਬੀਐਸਐਫ ਵੱਲੋਂ ਜਾਰੀ ਕੀਤੇ ਗਏ ਪੱਤਰ ਦੇ ਮੁਤਾਬਕ ਉਹਨਾਂ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਥਾਣਾ ਸਦਰ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ 4 ਵਿਅਕਤੀਆਂ ਨੂੰ ਨਾਮਜ਼ਦ ਵੀ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਖੇਤ ਦੇ ਵਿੱਚੋਂ ਬਰਾਮਦ ਕੀਤੇ ਗਏ ਪੈਕਟ ਦੇ ਵਿੱਚ 642 ਗ੍ਰਾਮ ਹੈਰੋਇਨ ਸੀ ਜਿਸ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਅਗਲੀ ਤਫ਼ਤੀਸ਼ ਕੀਤੀ ਜਾ ਰਹੀ ਹੈ ਮਾਰਸ਼ਮ 6 ਪਿੰਡ ਪੈ ਜਾਂਦਾ ਬਾਰਡਰ ਦੇ ਪਿੰਡ ਪੈ ਜਾਂਦਾ ਜੋ ਤਿੰਨ ਪਾਸੇ ਉਹਦੇ ਪਾਕਿਸਤਾਨ ਹੈ ਇੱਕ ਸਾਈਡ ਤੇ ਮਤਲਬ ਵੀ ਫਾਜ਼ਿਲਕਾ ਦੇ ਨਾਲ ਲੱਗਦਾ ਹੈ ਉਹਦੀ ਏਰੀਆ ਲੱਗਦਾ ਹੈਗਾ ਉੱਥੇ ਜਿਹੜੀ ਤਾਰ ਲੱਗੀ ਫੈਂਸਿੰਗ ਤਾਰ ਲੱਗੀ ਤਾਰ ਦੇ ਭਾਰਤ ਵਾਲੇ ਪਾਸੇ ਵੀ ਆਪਣੇ ਸਰਚ ਰੋਜ਼ ਸਰਚ ਕਰਦੀ ਹੈ ਤਾਰ ਦੇ ਕੋਈ ਉਹਦੇ ਆਲੇ ਦੁਆਲੇ ਉਹ ਸਰਚ ਕਰਦੀ ਸਰਚ ਦੇ ਦੌਰਾਨ 26 ਤਰੀਕ ਨੂੰ ਇੱਕ ਪੈਕਟ ਕਿੱਦਾਂ ਮਿਲਿਆ ਉਸ ਹੀਰਨ ਜੋ ਪੈਕਟ ਸੀ ਉਹ ਬੀਐਸਐਫ ਨੇ ਨਾਪ ਕੀਤਾ ਹੈਗਾ 642 ਗ੍ਰਾਮ ਹੈਗਾ ਉਹ ਹੀਰਨ ਦੇ ਪੱਤਰ ਸਾਨੂੰ ਦਿੱਤਾ ਸੀ ਉਸ ਸੰਬੰਧੀ ਅਸੀਂ ਥਾਣੇ ਸਦਰ ਫਾਜ਼ਿਲਕਾ ਬੀਐਸਐਫ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਹੈ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਤਫ਼ਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਕੋਈ ਮੁਜਰਿਮ ਪਕੜਿਆ ਗਿਆ ਸਰ ਇਹਦੇ ਵਿੱਚ ਨਹੀਂ ਉਹਦੇ 'ਚ ਉਹਨਾਂ ਮਤਲਬ ਸਾਨੂੰ 4 ਬੰਦਿਆਂ ਦੇ ਨਾਮ ਦਿੱਤੇ ਆ ਸਾਨੂੰ ਵੀ ਬੀਐਸਐਫ ਨੇ ਕਿਹਾ ਸਾਨੂੰ ਇਹ 4 ਬੰਦਿਆਂ ਦੇ ਸ਼ੱਕ ਆ ਉਹਨਾਂ ਨੂੰ ਅਸੀਂ ਟੰਗਾਈ ਨਾਲ ਤਫ਼ਤੀਸ਼ ਕਰਕੇ ਉਹਨਾਂ ਦੀ ਸ਼ਮੂਲੀਅਤ 'ਤੇ ਚਲਾਨ ਕਰਾਂਗੇ ਉਹਨਾਂ ਦੇ ਠੀਕ ਹੈ ਸਰ